ਹੈਲੋ ਦੋਸਤੋ, ਡਿਜੀਟਲ ਕਲਾਸਰੂਮ 'ਚ ਤੁਹਾਡਾ ਸਵਾਗਤ ਹੈ। ਤਾਂ ਤੁਹਾਡੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਚੁੱਕੀ ਹੈ। PSTCL ਦੇ ਵਿੱਚ ਕਾफ़ी ਸਾਰੀਆਂ ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਨੇ। ਸਾਰੀਆਂ ਵੈਕੈਂਸੀਜ਼ ਦੇ ਬਾਰੇ ਜਾਣਕਾਰੀ ਮੈਂ ਤੁਹਾਨੂੰ ਅੱਜ ਦੇ ਇਸ ਵੀਡੀਓ ਲੈਸਨ ਦੇ ਵਿੱਚ ਦਊਂਗਾ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਵੋ। ਇਹਦੇ ਨਾਲ ਤੁਹਾਨੂੰ ਮੇਰੀਆਂ ਜੋ ਵੀਡੀਓਜ਼ ਨੇ ਉਹਨਾਂ ਦੀ ਨੋਟੀਫਿਕੇਸ਼ਨ ਮਿਲਦੀ ਰਹਿਣਗੀ। ਅਤੇ ਸਾਡਾ ਜੋ ਟੈਲੀਗ੍ਰਾਮ ਗਰੁੱਪ ਹੈ ਉਸ ਨੂੰ ਜੁਆਇਨ ਕਰਨਾ ਨਾ ਭੁੱਲਿਓ, ਕਿਉਂਕਿ ਜਿੰਨੀਆਂ ਵੀ ਇੰਪੋਰਟੈਂਟ ਫਾਈਲਸ ਹੁੰਦੀਆਂ ਨੇ, ਮੌਕ ਟੈਸਟ ਵਗੈਰਾ ਹੁੰਦੇ ਨੇ, ਤੁਹਾਨੂੰ ਸਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਣਗੇ ਅਤੇ ਉਸ ਟੈਲੀਗ੍ਰਾਮ ਦਾ ਜੋ ਲਿੰਕ ਹੈ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੇਖਣ ਨੂੰ ਮਿਲ ਜਾਊਗਾ। ਠੀਕ ਹੈ, ਤਾਂ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਦੇ ਵਿੱਚ ਉਸ ਟੈਲੀਗ੍ਰਾਮ ਦਾ ਗਰੁੱਪ ਹੈ, ਉੱਥੇ ਕਲਿੱਕ ਕਰਕੇ ਤੁਸੀਂ ਉਹ ਜੋ ਟੈਲੀਗ੍ਰਾਮ ਗਰੁੱਪ ਹੈ ਉਸ ਨੂੰ ਜ਼ਰੂਰ ਜੁਆਇਨ ਕਰੋ। ਤਾਂ ਹੁਣ ਮੈਂ ਅੱਜ ਦੀ ਜੋ ਸਭ ਤੋਂ ਇੰਪੋਰਟੈਂਟ ਖਬਰ ਹੈ ਉਸ ਦੇ ਉੱਤੇ ਆਉਣੀ ਹੈ। ਤਾਂ ਪੰਜਾਬ ਗਵਰਨਮੈਂਟ ਦੇ ਦੁਆਰਾ PSTCL ਦੇ ਵਿੱਚ, ਜੋ ਕਿ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਹੈ, ਇਸ ਦੇ ਵਿੱਚ ਕਾफ़ੀ ਸਾਰੀਆਂ ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਨੇ। ਟੋਟਲ ਵੈਕੈਂਸੀਜ਼ 491 ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਨੇ। ਤਾਂ ਇਹਦੇ ਵਿੱਚ ਜੇਕਰ ਆਪਾਂ ਵੈਕੈਂਸੀਜ਼ ਦੀ ਡਿਟੇਲ ਵੇਖੀਏ ਤਾਂ ਸਭ ਤੋਂ ਜੋ ਪਹਿਲੀ ਵੈਕੈਂਸੀ ਹੈ ਉਹ ਹੈਗੀ ਅਸਿਸਟੈਂਟ ਇੰਜੀਨੀਅਰ ਦੀ ਵੈਕੈਂਸੀ, ਜੋ ਕਿ ਇਲੈਕਟ੍ਰੀਕਲ ਦੇ ਵਿੱਚ। ਟੋਟਲ ਵੈਕੈਂਸੀਜ਼ 43 ਨੇ। ਸਿਵਲ ਦੇ ਵਿੱਚ 6 ਵੈਕੈਂਸੀਜ਼ ਨੇ, ਮਤਲਬ ਅਸਿਸਟੈਂਟ ਇੰਜੀਨੀਅਰ ਸਿਵਲ ਦੀਆਂ 6 ਵੈਕੈਂਸੀਜ਼ ਨੇ। ਅਕਾਊਂਟ ਆਫਿਸਰ ਦੀਆਂ 7 ਵੈਕੈਂਸੀਜ਼ ਨੇ। ਆਰਕੀਟੈਕਟ ਦੀਆਂ 1 ਵੈਕੈਂਸੀ ਹੈ। AM ਅਸਿਸਟੈਂਟ ਮੈਨੇਜਰ ਹੋਊਗਾ ਇਹ, ਅਤੇ ਇਹਦੀ ਜੋ ਵੈਕੈਂਸੀ ਉਹ 2 ਵੈਕੈਂਸੀਜ਼ ਨੇ। AMIT ਦੀਆਂ ਜੋ ਵੈਕੈਂਸੀਜ਼ ਨੇ ਉਹ 1 ਵੈਕੈਂਸੀ ਹੈ। ਡਿਵੀਜ਼ਨਲ ਅਕਾਊਂਟੈਂਟ ਦੀ ਜੋ ਵੈਕੈਂਸੀ ਹੈ 10 ਵੈਕੈਂਸੀਜ਼ ਨੇ। ਜੂਨੀਅਰ ਇੰਜੀਨੀਅਰ ਸਬ ਸਟੇਸ਼ਨ ਦੀਆਂ 200 ਵੈਕੈਂਸੀਜ਼ ਨੇ। ਜੂਨੀਅਰ ਇੰਜੀਨੀਅਰ ਸਿਵਲ ਦੀਆਂ 15 ਵੈਕੈਂਸੀਜ਼ ਨੇ। ਜੂਨੀਅਰ ਇੰਜੀਨੀਅਰ ਕਮਿਊਨੀਕੇਸ਼ਨ ਦੀਆਂ 11 ਅਤੇ ਟੈਲੀਫੋਨ ਮਕੈਨਿਕ ਦੀਆਂ 15। ਲੋ ਡਿਵੀਜ਼ਨ ਕਲਰਕ ਦੀਆਂ ਵੀ ਇੱਥੇ ਵੈਕੈਂਸੀਜ਼ ਨੇ, ਜੋ ਕਿ 140 ਵੈਕੈਂਸੀਜ਼ ਨੇ। ਅਤੇ ਇਹ ਟਾਈਪਿਸਟ ਦੀਆਂ ਵੈਕੈਂਸੀਜ਼ ਨੇ। ਅਤੇ ਜੋ ਅਕਾਊਂਟਸ ਦੀਆਂ ਵੈਕੈਂਸੀਜ਼ ਨੇ ਇਹ ਵੀ ਲੋ ਡਿਵੀਜ਼ਨ ਕਲਰਕ ਹੀ ਹੈ, ਅਕਾਊਂਟਸ ਵਾਲਾ। ਤਾਂ ਇਹਦੇ ਵਿੱਚ 40 ਵੈਕੈਂਸੀਜ਼ ਨੇ। ਟੋਟਲ 491 ਵੈਕੈਂਸੀਜ਼ ਆਊਟ ਹੋਈਆਂ ਨੇ। ਅਤੇ ਇਹਨਾਂ ਵੈਕੈਂਸੀਜ਼ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦਾ ਜੋ ਡਿਟੇਲਡ ਇਨਫੋਰਮੇਸ਼ਨ ਹੈ ਕਿ ਕੀ ਐਲੀਜੀਬਿਲਟੀ ਕ੍ਰਾਈਟੇਰੀਆ ਹੋਣ ਵਾਲਾ ਹੈ, ਪੇ ਸਕੇਲ ਕੀ ਹੋਣ ਵਾਲਾ ਹੈ ਅਤੇ ਸਿਲੈਕਸ਼ਨ ਕ੍ਰਾਈਟੇਰੀਆ ਕੀ ਹੋਣ ਵਾਲਾ ਹੈ, ਉਹਦੀ ਸਾਰੀ ਜਾਣਕਾਰੀ ਤੁਹਾਨੂੰ ਮੈਂ ਅੱਜ ਦੀ ਅਗਲੀ ਜੋ ਵੀਡੀਓ ਹੋਊਗੀ ਉਸ ਦੇ ਵਿੱਚ ਦੇ ਦੂੰਗਾ। ਤਾਂ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਤਾਂ ਕਿ ਜਿੰਨੇ ਵੀ ਕੈਂਡੀਡੇਟਸ ਉਡੀਕ ਕਰ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਨਵੀਂ ਰਿਕਰੂਟਮੈਂਟ ਕਦੋਂ ਆਊਗੀ, ਉਹਨਾਂ ਨੂੰ ਇਹ ਜੋ ਜਾਣਕਾਰੀ ਹੈ ਇਹ ਮਿਲ ਜਾਵੇ। ਠੀਕ ਹੈ, ਤਾਂ ਪੰਜਾਬ ਗਵਰਨਮੈਂਟ ਦਾ ਅਤੇ ਇਸ ਤੋਂ ਇਲਾਵਾ ਸਾਡੀ ਜੋ ਮੌਕ ਟੈਸਟ ਸੀਰੀਜ਼ ਹੈ ਪੰਜਾਬ ਪਟਵਾਰੀ ਐਗਜ਼ਾਮ ਦੀ, ਉਸ ਨੂੰ ਲਗਾਉਣਾ ਤੁਸੀਂ ਨਾ ਭੁੱਲਿਓ। ਅਤੇ ਇਹ ਜੋ ਮੌਕ ਟੈਸਟ ਸੀਰੀਜ਼ ਹੈ ਤੁਸੀਂ ਸਾਡੀ ਜੋ ਐਪ ਹੈ ਡਿਜੀਟਲ ਕਲਾਸਰੂਮ ਦੀ, ਜੋ ਕਿ ਪਲੇ ਸਟੋਰ ਦੇ ਉੱਤੇ ਅਵੇਲੇਬਲ ਹੈ, ਜਦੋਂ ਤੁਸੀਂ ਡਿਜੀਟਲ ਕਲਾਸਰੂਮ ਲਿਖੋਗੇ ਅਤੇ ਇਸ ਐਪ ਨੂੰ ਡਾਊਨਲੋਡ ਕਰਕੇ ਜੋ ਟੈਸਟ ਸੀਰੀਜ਼ ਹੈ ਇਸ ਨੂੰ ਤੁਸੀਂ ਬਾਏ ਕਰ ਸਕਦੇ ਹੋ। ਜਲਦ ਹੀ ਜੋ PSTCL ਦੀ ਟੈਸਟ ਸੀਰੀਜ਼ ਹੈ ਅਤੇ PSPCL ਦੀ ਜੋ ਟੈਸਟ ਸੀਰੀਜ਼ ਹੈ ਉਹ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ। ਅਤੇ ਜੋ ਪਹਿਲਾਂ PSPCL ਦੇ ਐਗਜ਼ਾਮ ਹੋਏ ਨੇ ਉਹਦਾ ਲਿੰਕ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਦੇ ਦੂੰਗਾ। ਤਾਂ ਤੁਸੀਂ ਸਾਡਾ ਜੋ ਟੈਲੀਗ੍ਰਾਮ ਗਰੁੱਪ ਹੈ ਉਸ ਨੂੰ ਜਾ ਕੇ ਜ਼ਰੂਰ ਜੁਆਇਨ ਕਰਨਾ ਹੈ। ਸਾਰੇ ਪੇਪਰ ਮੈਂ ਉੱਥੇ ਅਪਲੋਡ ਕਰ ਦਊਂਗਾ। ਥੈਂਕ ਯੂ।